ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਰਜਿੰਦਰ ਗੁਪਤਾ ਨੇ ਅੱਜ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਕੀਤਾ ਹੈ। ਉਹਨਾਂ ਐਲਾਨ ਅੱਜ PCA ਸਟੇਡੀਅਮ ਮੁਹਾਲੀ ਦੇ ਅੰਦਰ ਅਤੇ ਬਾਹਰ ਹੋਏ ਹੰਗਾਮੇ ਤੋਂ ਬਾਅਦ ਦਿੱਤਾ ਹੈ। ਤਣਾਅ ਭਰੇ ਮਾਹੌਲ ਅਤੇ ਭਾਰੀ ਪੁਲਿਸ ਫੋਰਸ ਦੀ ਤਾਇਨਾਤੀ ਦੌਰਾਨ PCA 'ਚ ਹਾਜ਼ਰ ਗੁਪਤਾ ਨੇ ਕਿਹਾ ਕਿ ਉਹ ਬੇਹੱਦ ਭਰੇ ਅਤੇ ਦੁਖੀ ਮਨ ਨਾਲ ਆਪਣਾ ਅਸਤੀਫਾ ਦੇ ਰਹੇ ਹਨ। ਉਹਨਾਂ ਅੱਜ ਹੋਏ ਹੰਗਾਮੇ ਦੇ ਬਾਰੇ ਟਿੱਪਣੀ ਕਰਦੇ ਹੋਏ ਉਹਨਾਂ ਕਿਹਾ ਕਿ ਉਹ ਇਹ ਸਮਝਦੇ ਹਨ ਕਿ ਪੰਜਾਬ ਦੀ ਖੇਡ ਕ੍ਰਿਕਟ ਨੂੰ ਪ੍ਰਮੋਟ ਕਰਨ ਅਤੇ ਕ੍ਰਿਕਟ ਖਿਡਾਰੀਆਂ ਦੀ ਬਿਹਤਰੀ ਲਈ ਜੋ ਕੁਝ ਕਰਨਾ ਚਾਹੀਦਾ ਸੀ ਉਹ ਨਹੀਂ ਕਰ ਸਕੇ, ਇਸ ਦੀ ਉਹ ਨੈਤਿਕ ਜ਼ਿੰਮੇਵਾਰੀ ਲੈਂਦੇ ਹੋਏ ਆਪਣੇ ਅਹੁਦੇ ਤੋਂ ਅਸਤੀਫਾ ਦੇ ਰਹੇ ਹਨ। ਹਾਲਾਂਕਿ ਗੁਪਤਾ ਨੇ ਆਪਣੇ ਅਸਤੀਫੇ ਦੇ ਅਸਲ ਕਾਰਨਾਂ ਬਾਰੇ ਵੇਰਵਾ ਨਹੀਂ ਦਿੱਤਾ, ਪਰ ਮੰਨਿਆ ਜਾ ਰਿਹਾ ਹੈ ਕਿ ਕਾਬਜ਼ ਧੜੇ ਦੀ ਨਾਲ ਚੱਲ ਰਹੀ ਕਸ਼ਮਕਸ਼ ਤੋਂ ਦੁਖੀ ਹੋ ਕੇ ਹੀ ਗੁਪਤਾ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਕਿਸੇ ਉੱਚਾ ਨਹੀਂ ਮੰਗਿਆ, ਮੈਂ ਮਾਫ਼ੀ ਮੰਗਦਾ ਹੈ। ਕੋਈ ਮੈਨੂੰ ਕੰਮ 'ਚ ਮੇਰੇ ਘਾਟ ਰਹੀ, ਮੈਂ ਮਾਫ਼ੀ ਮੰਗਦਾ। ਕਿਸੇ ਮੇਰੇ ਕੁਲੀਗ ਨਾਲ ਕਿਸੇ ਨਾਲ ਗਲਤੀ ਹੋ, ਮੈਂ ਮਾਫ਼ੀ ਮੰਗਦਾ। ਰਾਮ ਜੀ ਨਾਲ ਮਾਫ਼ੀ ਹੋ, ਮੈਂ ਮਾਫ਼ੀ ਮੰਗਦਾ। ਲੇਕਿਨ ਮੈਂ ਮਹਿਸੂਸ ਕਰਦਾ ਕਿ ਇਹ ਜਿਹੜੀ ਸੰਸਥਾ ਹੈ ਇੰਨੀ ਵੱਡੀ ਹੈ, ਇੰਨੀ ਵਿਸ਼ਾਲ ਹੈ, ਮੇਰਾ ਇਸ ਨਾਲ ਮੈਂ ਇਸ ਨੂੰ ਚਲਾਉਣ 'ਚ ਅਸਮਰਥ ਹੈ ਅਤੇ ਮੈਂ ਆਪਣੀ ਅਸਮਰਥਾ ਜ਼ਾਹਰ ਕਰਦਾ ਹੋਇਆ, ਆਪਣੀ ਨਾਕਾਬਲੀਅਤ ਦਾ ਜ਼ਾਹਰ ਕਰਦਾ ਹੋਇਆ, ਆਪਣੀ ਬੇਅਕਲੀ ਦਾ ਮਜ਼ਾਕ ਕਰਦਾ ਹੋਇਆ, ਮੈਂ ਬੜੇ ਇਹਨਾਂ ਦਾ ਬੜਾ ਸ਼ੁਕਰਗੁਜ਼ਾਰ ਹੈ ਅਤੇ ਮੈਂ ਸਮਝਦਾ ਕਿ ਮੈਂ ਜਾ ਕੇ ਆਪਣੇ ਕਾਗਜ਼ ਭੇਜ ਦਾਂਗਾ ਅਤੇ ਜੋ ਆਫਿਸ਼ਲ ਹੈ ਆਈ ਸੈਂਡ ਦਾ ਮੇਲ। ਉਦੋਂ ਬਾਅਦ ਇਹ ਚੰਗਾ ਮਾੜਾ, ਮੈਂ ਆਪੇ ਆਪਣੇ ਮਾੜਾ ਕਹਿ ਰਿਹਾ, ਇਹਨਾਂ ਨੇ ਮਾੜਾ ਕਹਿਣਾ, ਇਹ ਜੋ ਮਰਜ਼ੀ ਕਹਿਣ, ਜੇ ਮਹਿਸੂਸ ਕਰਦੇ ਨੇ। ਤੁਸੀਂ ਸਰ ਅੱਜ ਰਿਜ਼ਾਈਨ ਕਰ ਰਹੇ ਹੋ? ਮੈਂ ਜਾ ਕੇ ਰਿਜ਼ਾਈਨ, ਮੈਂ ਆਲਰੇਡੀ ਮੈਂ ਜਾ ਕੇ ਰਿਜ਼ਾਈਨ, ਜੋ ਆਫਿਸ਼ੀਅਲ ਲੈ ਕੇ ਜੋ ਲੈਂਗੁਏਜ ਬਣਾ ਕੇ ਮੈਂ ਰਿਜ਼ਾਈਨ ਭੇਜ ਦਾਂਗਾ। ਮੋਹਾਲੀ ਤੋਂ ਰਵਿੰਦਰ ਸਿੰਘ, ਦੈਨਿਕ ਸਵੇਰਾ ਟੀਵੀ। हेलो एवरीवन, माय नेम इज देवा सेठी, आई एम फ्रॉम फगवाड़ा और मैं 25 साल की हूँ। वन ऑफ माय फ्रेंड फ्रॉम जलंधर, उन्होंने मुझे बॉडी फैट के बारे में बताया। सिर्फ 3 महीने यहाँ पे स्पेंड करने के बाद मैंने टोटल वेट लॉस यहाँ पे 16 kg किया है और मेरा इंच लॉस भी 70+ किया है। आई वुड लाइक टू से प्लीज कम हेयर फॉर अ हेल्दी वेट लॉस एंड यू विल सी द रिजल्ट। थैंक यू सो मच।